सत श्री अकाल जी, मैं अमनदीप कौर पंजाबी कुकिंग एंड पंजाबी कल्चर विच थोड़ा स्वागत करती हाँ। अज फ्रेंड्स आपां बनावांगे ठेला स्टाइल चाट पापड़ी, जिहड़ी कि बहुत ही आसान है बनानी ते बहुत ही वधिया बनदी है। देखो सब नूं पसंद हुंदी है, आपां सारे ठेलियां ते जाके खाने आ, बाजार विच जाके खाने आ। हुण जिहड़ा लॉकडाउन दौरान आपां नहीं खा सकते जिहड़ी ठेलियां ते चाट पापड़ी, जाके बाजार च नहीं जा सकते क्योंकि आपां घरे ही बैठे हाँ। जदों भी अपना कोई चटपटी चीज़ खाण नूं दिल करे तां आपां घरे चाट पापड़ी बना के खा सकते हैं। सो फ्रेंड्स, जे तुसीं मेरे चैनल ते नवें तां प्लीज़ मेरे चैनल नूं सबसक्राइब जरूर कर लियो, ते जे तुहानूं मेरी वीडियोज़ पसंद आउंदे ने तां प्लीज़ मैनूं लाइक ते कमेंट करके जरूर दस्सिया करो, ते वीडियो नूं एंड तक जरूर देखिया करो जी। चलो जी, हुण आपां जिहड़ी चाट पापड़ी बनाउणी आ, हुण आपां तुहानूं चाट पापड़ी बनाउण कोल लेके चलदे हां, ते नाले बनाउणे ते नाल तुहानूं दस दें कि आपां ने की समान लिया। चलो आओ चलिए। चलो जी फ्रेंड्स, हुण आपां तुहानूं जिहड़े चाट पापड़ी बनाउण वास्ते समान दस दें कि आपां ने की समान लिया। इधर देखो मैं चुल्हे ते कढ़ाई रखी हुई, चुल्हा रखिया होया, तो हुण आपां तुहानूं सारा समान दसांगे। जिहड़ी चाट पापड़ी बहुत ज़्यादा वधिया बनती है अपनी घर की चाट पापड़ी, तो बहुत ही सौखी है बनानी, तो बहुत ही क्रंची बनती है। देखो हुण आपां तुहानूं समान दसदे हां। ये आपां जिहड़ा एक कोला मैदे का लिया, यह अपना अद्धा किलो मैदा है, ये अपना देसी घ्यो है, ये आपां मौण वास्ते लिया, बदाम पकौड़ियाँ अपना लून मिर्च सारा कुछ, यह सौगी ये भुन के पीसिया हुआ जीरा अपना। इधर आपां ने दही विच जिहड़ी चीनी पा के थोड़ी जी फेंट के रखती, जिहड़ी दही च चीनी अपने आप घुल जूगी, अपने घोलनी नहीं हैगी बहुती। देखो एक दो बारी अपने इदा चमचे नाल हिला के रख देनी है। तो इधर अपने पानी लिया होया, यह अपन जिहड़ी पकौड़ियाँ अमचूर गरम मसाला तो चाट मसाला लिया होया अपने, लून है। हुण आपां सब तो पहले जिहड़ा डो तैयार करांगे, जिहड़ा इह देखो फ्रेंड्स, हुण आपां जिहड़ा पापड़ियां बनाउण वास्ते डो तैयार कर लांगे। सब तो पहला जिहड़ा आपां आटा गुन लांगे मैदे नूं, ये आपां थोड़ा जिहा लून पावांगे, इन्ना कु लून पा लांगे, लून जिहड़ा आपां चंगी तरह हिला लाँगे, मिक्स कर लाँगे ये। हुण आपां ये मौण पावांगे, ये मैं 5-6 चम्मच जिहड़े देसी घिओ दे लैने पंघला के, हुण आपां ये पावांगे। एन चंगी तरह मिक्स कर लेना आपां ने जिहड़ा मौण पाउणा है विच, इहदे नाल जिहड़ी आपणी पापड़ी आ उह एन क्रंची बणेगी, बिल्कुल जिवें आपां बाजार दी पापड़ी खाने उवें दी बणूगी। ये घिओ आपां ये भी पा लाँगे क्योंकि इहदे नाल जिहड़ी आपणी पापड़ी च जिन्ना आपां मौण पावांगे उन्नी ज़्यादा क्रंचीनैस आऊगी। हुण आपां इहनूं एन इदां दोनों हत्थां नाल मिक्स कर लाँगे। देखो इदां आपां ने एन एक दो मिनट लई इहनूं मिक्स करना है हिला हिला के। देखो घिओ जिहड़ा विच आपणा एन मिक्स हो गया, देखो इदां लड्डू जिहा वट हो गया। तो हुण आपां इहदा एन सख्त आटा लावांगे, आपां जिहड़ा डो तैयार करना पतला नहीं तैयार करना, आपां ने सख्त लाउणा है। आपां थोड़ा थोड़ा पानी पा के डो तैयार करांगे, तुसीं चाहो तो इहदे विच अजवाइन जां जीरा पा सकदे हो। आपां थोड़ा थोड़ा करके पानी पाना, एकदम नहीं पानी पाना। देखो हुण आपां इहनूं मुक्की दे के गुन्न लांगे। देखो फ्रेंड्स, अपने इदां दा डो तैयार कर लिया, ना ही बहुता कैड़ा है तो ना ही बहुता नरम है, बिल्कुल सॉफ्ट डो तैयार कर लिया। हुण आपां इहनूं 5-10 मिनट लई रैसट करन लई रख दिंदे आ, ते इन्ने आपां चुल्हे विच अग बाल लैंदे आ। आपां इहनूं ढक के रख दांगे। फ्रेंड्स, इधर आपां चुल्हे च अग बाल ली, ते हुण आपां कढ़ाई रख दांगे चुल्हे ते, ते इधर आपां जिहड़ा आटा गुन्ने नूं भी 10-15 मिनट हो गए। आपां इहनूं इक वारी थोड़ा जिहा घिओ दा हत्थ ला के होर मसल लांगे। देखो अपने देसी घ्यो का हाथ लाना है,
ਆਪਾਂ ਇਹਦੇ ਛੋਟੇ ਛੋਟੇ ਪੇੜੇ ਬਣਾ ਕੇ ਇਹਨੂੰ ਰੋਟੀ ਦੀ ਤਰ੍ਹਾਂ ਵੇਲ ਕੇ ਫਿਰ ਇਹਦੀ ਪਾਪੜੀਆਂ ਬਣਾ ਲਾਂਗੇ ਅਤੇ ਇੱਧਰ ਆਪਾਂ ਨੇ ਕੜਾਹੀ ਸੁੱਕਿਆਂ ਤੋਂ ਬਾਅਦ ਫਿਰ ਆਪਾਂ ਦੇਸੀ ਘਿਓ ਪਾਵਾਂਗੇ ਦੇਸੀ ਘਿਓ ਦੀ ਆਪਾਂ ਚਾਟ ਪਾਪੜੀ ਬਣਾਵਾਂਗੇ ਫਰੈਂਡ ਜਿਹੜੀ ਕੜਾਹੀ ਆਪਣੀ ਸੁੱਕ ਗਈ ਅਤੇ ਹੁਣ ਆਪਾਂ ਇਹਦੇ ਵਿੱਚ ਦੇਸੀ ਘਿਓ ਪਾਵਾਂਗੇ ਜੰਮਿਆ ਪਿਆ ਨੀਚੇ ਇੱਧਰ ਆਪਾਂ ਨੇ ਘਿਓ ਜਿਹੜਾ ਗਰਮ ਹੋਣ ਲਈ ਪਾ ਤਿਆ ਅਤੇ ਹੁਣ ਆਪਾਂ ਜਿਹੜੀ ਨੇ ਪਾਪੜੀਆਂ ਵੇਲ ਕੇ ਰੱਖ ਲੈਂਦੇ ਹਾਂ ਦੇਖੋ ਆਪਾਂ ਇਹਨੇ ਇੰਨਾ ਕੁ ਆਟਾ ਲਿਆ ਆਪਾਂ ਇਹਨੂੰ ਰੋਟੀ ਦੀ ਤਰ੍ਹਾਂ ਵੇਲਣਾ ਹੈ ਪਹਿਲਾਂ ਆਪਾਂ ਨੇ ਨਾ ਤਾਂ ਪਤਲਾ ਵੇਲਣਾ ਅਤੇ ਨਾ ਮੋਟਾ ਬਸ ਮੀਡੀਅਮ ਜਿਹਾ ਵੇਲਣਾ ਹੈ ਆਪਾਂ ਨੇ ਇੰਨੇ ਆਪਣਾ ਇੱਧਰ ਘਿਓ ਜਿਹੜਾ ਗਰਮ ਹੋ ਜੂਗਾ ਦੇਖੋ ਆਪਾਂ ਨੇ ਇਹਨੂੰ ਵੇਲ ਲਿਆ ਹੁਣ ਦੇਖੋ ਆਪਾਂ ਇੱਕ ਗਲਾਸੀ ਲੈਣੀ ਹੈ ਤੁਸੀਂ ਇਹ ਤੋਂ ਵੱਡੀ ਗਲਾਸੀ ਵੀ ਲੈ ਸਕਦੇ ਹੋ ਜਾਂ ਕੁਛ ਹੋਰ ਕਟਰ ਵਗੈਰਾ ਲੈ ਸਕਦੇ ਹੋ ਅਤੇ ਉਹਦੇ ਨਾਲ ਤੁਸੀਂ ਇਹਨੂੰ ਕੱਟ ਲੈਣਾ ਹੈ ਦੇਖੋ ਆਪਾਂ ਨੇ ਜਿਹੜੀ ਪਾਪੜੀਆਂ ਕੱਟ ਲਈਆਂ ਅਤੇ ਜਿਹੜਾ ਇਹ ਆਟਾ ਹੈ ਆਪਾਂ ਇਹਨੂੰ ਫਿਰ ਦੁਬਾਰਾ ਤੋਂ ਪੇੜਾ ਕਰ ਲਾਂਗੇ ਆਪਾਂ ਨੇ ਪਾਪੜੀਆਂ ਨੂੰ ਚੱਕਣ ਤੋਂ ਪਹਿਲਾਂ ਇੱਕ ਇੱਦਾਂ ਦਾ ਚਮਚ ਲੈਣਾ ਹੈ ਕਾਂਟਾ ਲੈਣਾ ਹੈ ਇਹ ਇਹਦੇ ਨਾਲ ਆਪਾਂ ਨੇ ਇਹਦੇ ਵਿੱਚ ਗਲੀਆਂ ਕਰ ਦੇਣੀਆਂ ਤਾਂ ਜੋ ਜਿਹੜੀ ਆਪਣੀ ਪਾਪੜੀ ਆ ਉਹ ਫੁੱਲੇ ਨਾ ਤੁਸੀਂ ਤਿੰਨ ਤਿੰਨ ਚਾਰ ਚਾਰ ਵਾਰੀ ਇਹਦੇ ਵਿੱਚ ਗਲੀਆਂ ਕਰ ਦਿਓ ਦੇਖੋ ਇੱਦਾਂ ਆਪਾਂ ਨੇ ਗਲੀਆਂ ਕਰਕੇ ਇਹਨੂੰ ਰੱਖ ਲੈਣਾ ਹੈ ਅਤੇ ਇੱਦਾਂ ਹੀ ਹੋਰ ਆਪਾਂ ਨੇ ਵੇਲ ਲੈਣੀ ਸਾਰੀ ਪਾਪੜੀਆਂ ਦੇਖੋ ਫਰੈਂਡਸ ਇੱਧਰ ਆਪਾਂ ਨੇ ਇੱਦਾਂ ਦਾ ਚਾਟ ਪਾਪੜੀ ਜਿਹੜੀ ਬਣਾ ਕੇ ਰੱਖ ਲੈਣੀਆਂ ਪਹਿਲਾਂ ਆਪਾਂ ਨੇ ਸਾਰੀਆਂ ਅਤੇ ਇੱਧਰ ਆਪਣਾ ਘਿਓ ਵੀ ਗਰਮ ਹੋਣ ਵਾਲਾ ਬਸ ਘਿਓ ਨੂੰ ਆਪਾਂ ਐਨ ਚੰਗੀ ਤਰ੍ਹਾਂ ਗਰਮ ਕਰਨਾ ਹੈ ਜੇ ਤੁਹਾਡੇ ਤੋਂ ਵੇਲ ਨਾ ਹੋਵੇ ਤਾਂ ਤੁਸੀਂ ਥੋੜ੍ਹਾ ਜਿਹਾ ਤੇਲ ਲਗਾ ਸਕਦੇ ਹੋ ਵੇਲਣ ਵੇਲੇ ਕਿਉਂਕਿ ਕਈ ਵਾਰੀ ਵੇਲਿਆ ਨਹੀਂ ਜਾਂਦਾ ਹੈਗਾ ਤੁਸੀਂ ਸੁੱਕਾ ਆਟਾ ਜਾਂ ਮੈਦਾ ਨਹੀਂ ਲਗਾਉਣਾ ਉਹਦੇ ਨਾਲ ਜਿਹੜਾ ਘਿਓ ਹੈ ਉਹ ਖਰਾਬ ਹੋ ਜੂਗਾ ਆਪਾਂ ਨੇ ਇਹ ਵੇਲ ਕੇ ਰੱਖੀਆਂ ਹੋਈਆਂ ਨੇ ਇੰਨੇ ਆਪਾਂ ਨੂੰ ਵਿੱਚ ਫਰਾਈ ਕਰਦੇ ਹਾਂ ਅਤੇ ਫਿਰ ਬਾਅਦ 'ਚ ਹੋਰ ਬਣਾਵਾਂਗੇ ਦੇਖੋ ਆਪਾਂ ਨੇ ਸਾਰੀਆਂ ਫਰਾਈ ਕਰ ਲੈਣੀਆਂ ਇਹ ਇੱਕਦਮ ਕਰੰਚੀ ਬਣਦੀਆਂ ਬਿਲਕੁਲ ਠਿੱਲ ਸਟਾਈਲ ਚਾਟ ਪਾਪੜੀ ਆਪਾਂ ਇਹਨਾਂ ਨਾਲ ਦੀ ਨਾਲ ਪਲਟ ਲਾਂਗੇ ਆਪਾਂ ਨੇ ਇਹਨੂੰ ਐਨ ਬਰਾਊਨ ਕਰਨਾ ਹੈ ਕਿਉਂਕਿ ਉਹਦੇ ਨਾਲ ਇਹ ਐਨ ਕਰੰਚੀ ਹੋ ਜਾਣੀ ਕੱਚੀਆਂ ਨਹੀਂ ਕੱਢਣੀਆਂ ਹੈਗੀਆਂ ਰੋਕੀ ਕਿਉਂ ਦਿਖ ਵੀ ਰਹੀਆਂ ਵਿੱਚ ਦੇਖੋ ਫਰੈਂਡਸ ਆਪਣੀਆਂ ਪਾਪੜੀਆਂ ਜਿਹੜੀ ਬਿਲਕੁਲ ਬਰਾਊਨ ਹੋ ਗਈਆਂ ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ ਦੇਖੋ ਇੱਕ ਬਿਲਕੁਲ ਕਰੰਚੀ ਬਣੀ ਆ ਤੁਹਾਨੂੰ ਆਵਾਜ਼ ਆ ਰਹੀ ਹੋਣੀ ਆਪਾਂ ਇੱਦਾਂ ਇੱਦਾਂ ਕਰਕੇ ਸਾਰੀਆਂ ਬਣਾ ਲੈਣੀ ਦੇਖੋ ਫਿਰ ਵੀ ਆਪਣੀ ਫੁੱਲ ਗਈਆਂ ਵਿੱਚ ਵਿੱਚ ਕੋਈ ਕੋਈ ਪਾਪੜੀ ਜਿਹੜੀ ਚਲੋ ਜੀ ਆਪਾਂ ਇਹਨਾਂ ਨੂੰ ਹੋਰ ਵੇਲ ਕੇ ਬਣਾ ਲੈਂਦੇ ਹਾਂ ਲਓ ਇੱਧਰ ਮੇਰੇ ਸਰਦਾਰ ਜੀ ਆਏ ਕਹਿੰਦੇ ਮੈਂ ਬਣਾਉਣਾ ਇਹਨੇ ਮੈਂ ਫਿਰ ਵੇਲ ਲੈਂਦੀ ਹਾਂ ਤੁਸੀਂ ਫਰੈਂਡਸ ਮੈਨੂੰ ਸਾਰੇ ਕਹਿੰਦੇ ਹੁੰਦੇ ਵੀ ਤੁਸੀਂ ਇੰਨੀ ਰਿਚ ਵੀਡੀਓ ਨਾ ਬਣਾਇਆ ਕਰੋ ਤੁਸੀਂ ਦੇਸੀ ਘਿਓ 'ਚ ਨਾ ਬਣਾਇਆ ਕਰੋ ਸਾਡੇ ਫਰੈਂਡਸ ਦੇਸੀ ਘਿਓ ਜਿਹੜਾ ਘਰ ਦਾ ਹੈ ਇਸ ਕਰਕੇ ਅਸੀਂ ਬਾਹਰ ਦਾ ਕੋਈ ਵੀ ਘਿਓ ਤੇਲ ਯੂਜ਼ ਨਹੀਂ ਕਰਦੇ ਹੈਗੇ ਜਾਂ ਅਸੀਂ ਸਰੋਂ ਦਾ ਤੇਲ ਯੂਜ਼ ਕਰਦੇ ਹਾਂ ਜਾਂ ਦੇਸੀ ਘਿਓ
ਅਸੀਂ ਬਾਜ਼ਾਰ ਤੋਂ ਘਿਓ ਜਾਂ ਤੇਲ ਬਿਲਕੁਲ ਨਹੀਂ ਮੁੱਲ ਲੈ ਕੇ ਆਉਂਦੇ ਹੈਗੇ, ਇਸ ਕਰਕੇ ਫਿਰ ਮੈਂ ਦੇਸੀ ਘਿਓ 'ਚ ਬਣਾਉਂਦੀ ਹਾਂ, ਕਿਉਂਕਿ ਨਾ ਤਾਂ ਦੇਸੀ ਘਿਓ ਖਰਾਬ ਕਰਦਾ ਹੈ ਅਤੇ ਨਾ ਉਹਦੇ ਨਾਲ ਖੰਘ ਹੁੰਦੀ ਹੈ। ਉਦਮ ਨੇ ਕਦੋਂ ਦਾ ਕਿਹਾ ਹੋਇਆ, ਕਹਿੰਦੇ ਮੈਨੂੰ ਮੰਮਾ ਪਾਪੜੀ ਬਣਾ ਕੇ ਦੇ ਦਿਓ, ਪਾਪੜੀ ਬਣਾ ਕੇ ਦੇ ਦਿਓ। ਉਦਮ ਦਾ ਚੱਕ ਕਿੱਧਰ ਨੂੰ ਲੰਘ ਗਿਆ, ਉਹ ਬੈਠ ਕੇ ਖਾ ਰਿਹਾ ਲੋਕ, ਕਹਿੰਦਾ ਮੈਨੂੰ ਮੰਮਾ ਵੀ ਮੈਂ ਸਾਹਮਣੇ ਨਹੀਂ ਆਉਂਦਾ, ਕਹਿੰਦਾ ਮੇਰੇ ਅੱਜ ਪੌਨੀ ਕਰੀ ਹੋਈ, ਮੈਨੂੰ ਕੁੜੀ ਕਹਿਣਗੇ ਸਾਰੇ ਜਣੇ, ਕਹਿੰਦਾ ਤੁਸੀਂ ਮੈਨੂੰ ਕੁੜੀ ਬਣਾਇਆ ਕਿਉਂਕਿ ਮੈਂ ਇਹਨੂੰ ਸਿਰ ਨਾਲ ਆਇਆ ਸੀਗਾ। ਤੂੰ ਕਰੇਂਦਾ ਅੱਕੜ ਵੇ, ਮੈਂ ਸਹਿੰਦੀ ਨਾ ਅੱਕੜ ਤਾਂ ਮੈਂ ਕਰਦੀ ਨਹੀਂ ਹੈ, ਅੱਕੜ ਤਾਂ ਤੁਹਾਡੇ ਚ ਹੈ ਹੀ ਨਹੀਂ। ਹਾਂ ਹੈ ਹੀ ਨਹੀਂ। ਕਿਤਨਾ ਫੁੱਲ ਗਈ ਕਾਮਨ। ਵੈਸੇ ਜਿਹੜੀ ਆਪਾਂ ਬਾਜ਼ਾਰ ਵਿੱਚ ਚਾਟ ਪਾਪੜੀ ਖਾ ਕੇ ਆਉਂਦੇ ਫਰੈਂਡਸ, ਉਹ ਆਪਾਂ ਨੂੰ ਕੀ ਪਤਾ ਵੀ ਕਿਵੇਂ ਕਿਵੇਂ ਦੀ ਬਣੀ ਹੁੰਦੀ ਹੈ। ਹੁਣ ਇਸ ਕਰਕੇ ਤੁਸੀਂ ਅੱਗੇ ਤੋਂ ਆਪਣੇ ਘਰ ਚਾਟ ਪਾਪੜੀ ਬਣਾ ਕੇ ਖਾਣੀ ਜਦੋਂ ਵੀ ਤੁਹਾਡਾ ਦਿਲ ਕਰੇ। ਫਰੈਂਡਸ ਆਪਾਂ ਜਿਹੜੀ ਸਾਰੀਆਂ ਚਾਟ ਪਾਪੜੀਆਂ ਆਪਣੀਆਂ ਬਣਾ ਲਈਆਂ ਮੈਂ ਵੇਲ ਵੇਲ ਕੇ, ਅਤੇ ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਫਰਾਈ ਕਰ ਲਾਂਗੇ। ਦੇਖੋ ਹੁਣ ਇਹਨਾਂ ਨੂੰ ਪਨਾਲ ਦੀ ਨਾਲ ਹਿਲਾਈ ਜਾਵਾਂਗੇ। ਜਿਹੜੀ ਹੁਣ ਸਾਰੀ ਚਾਟ ਪਾਪੜੀਆਂ ਬਣ ਕੇ ਤਿਆਰ ਹੈ, ਹੁਣ ਆਪਾਂ ਤੁਹਾਨੂੰ ਪਲੇਟਿੰਗ ਕਰਕੇ ਦਿਖਾਵਾਂਗੇ। ਇੱਧਰ ਉਦਮ ਦਾ ਪਹਿਲਾਂ ਹੀ ਪਲੇਟ ਲੈ ਕੇ ਬੈਠ ਗਿਆ। ਲਓ ਜੀ ਚਾਟ ਪਾਪੜੀ ਆਪਣੀ ਬਣ ਕੇ ਤਿਆਰ ਹੈ, ਹੁਣ ਆਪਾਂ ਕਰਾਂਗੇ ਪਲੇਟਿੰਗ, ਨਾਲੇ ਤੁਸੀਂ ਵੀ ਖਾਇਓ ਅਤੇ ਨਾਲੇ ਅਸੀਂ ਵੀ ਖਾਵਾਂਗੇ। ਦੇਖੋ ਫਰੈਂਡਸ ਹੁਣ ਆਪਾਂ ਪਲੇਟਿੰਗ ਕਰਾਂਗੇ, ਆਪਾਂ ਇਹਦੇ ਵਿੱਚ 10-12 ਪਾਪੜੀਆਂ ਪਾ ਲੈਣੀਆਂ। ਦੇਖੋ ਆਪਾਂ ਨੇ ਪਾਪੜੀਆਂ ਪਾ ਲਈਆਂ, ਅਤੇ ਇਹ ਆਪਾਂ ਨੇ ਆਲੂ ਜਿਹੜੇ ਉਬਾਲੇ ਹੋਏ ਆ ਉਬਾਲ ਕੇ ਮੈਸ਼ ਕੀਤੇ ਹੋਏ ਹੈ, ਤੁਸੀਂ ਇਹਦੇ ਵਿੱਚ ਚਾਹੋ ਤਾਂ ਪਿਆਜ਼ ਵੀ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਦੇਖੋ ਆਪਾਂ ਨੇ ਆਲੂ ਵੀ ਪਾ ਲਏ, ਦਹੀਂ ਜਿਹੜੀ ਆਪਣੀ ਬਿਲਕੁਲ ਤਿਆਰ ਹੈ। ਦੇਖੋ ਇਹਦੇ ਵਿੱਚ ਜਿਹੜੀ ਚੀਨੀ ਐਨ ਘੁਲ ਗਈ, ਹੁਣ ਆਪਾਂ ਦਹੀਂ ਪਾਵਾਂਗੇ। ਦੇਖੋ ਆਪਾਂ ਨੇ ਦਹੀਂ ਪਾ ਲਿਆ ਇਹਦੇ ਵਿੱਚ, ਦਹੀਂ ਆਪਾਂ ਨੇ ਐਨ ਚੰਗੀ ਤਰ੍ਹਾਂ ਪਾਉਣਾ ਹੈ, ਇਹਦੇ ਨਾਲ ਜਿਹੜੀ ਆਪਣੀ ਖੱਟੀ ਮਿੱਠੀ ਦਹੀਂ ਹੈ ਇਹ ਬਹੁਤ ਜ਼ਿਆਦਾ ਟੇਸਟੀ ਜਿਹੜੀ ਆਪਣੀ ਚਾਟ ਪਾਪੜੀ ਬਣੂਗੀ। ਹੁਣ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਪਾਵਾਂਗੇ, ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਲੂਣ ਆਪਣੇ ਚੁਟਕੀਆਂ ਨਾਲ ਪਾਉਣਾ ਹੈ, ਇਹ ਪਾਇਆ ਆਪਣੇ ਗਰਮ ਮਸਾਲਾ, ਚਾਟ ਮਸਾਲਾ, ਅਮਚੂਰ, ਇਹ ਆਪਾਂ ਨੇ ਬਿਲਕੁਲ ਚੁਟਕੀਆਂ ਨਾਲ ਪਾਉਣਾ ਹੈ, ਬਹੁਤਾ ਨਹੀਂ ਪਾਉਣਾ ਹੈਗਾ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਲਾਲ ਮਿਰਚ, ਲਾਲ ਮਿਰਚ ਵੀ ਆਪਾਂ ਨੇ ਥੋੜ੍ਹੀ ਜਿਹੀ ਪਾਣੀ ਚੁਟਕੀਆਂ ਨਾਲ, ਅਤੇ ਇਹ ਆਪਾਂ ਨੇ ਭੁੰਨ ਕੇ ਪੀਸਿਆ ਹੋਇਆ ਜੀਰਾ, ਇਹ ਆਪਣਾ ਹੁਣ ਆਪਾਂ ਇਹ ਪਾਵਾਂਗੇ ਭੁੰਨ ਕੇ ਪੀਸਿਆ ਜਿਹੜਾ ਜੀਰਾ ਆਪਾਂ ਨੇ ਪਾ ਲਿਆ। ਦੇਖੋ ਇਹ ਆਪਣੇ ਘਰ ਦੀ ਬਣਾਈ ਹੋਈ ਸੋਸ ਹੈ ਖੱਟੀ ਮਿੱਠੀ ਚਟਨੀ, ਹੁਣ ਆਪਾਂ ਇਹ ਪਾਵਾਂਗੇ। ਇਹ ਦੇਖੋ ਬਿਲਕੁਲ ਆਪਣੇ ਘਰ ਦੀ ਤਿਆਰ ਕਰੀ ਬਹੁਤ ਜ਼ਿਆਦਾ ਟੇਸਟੀ ਚਟਨੀ ਬਣੀ ਹੋਈ ਹੈ, ਹੁਣ ਆਪਾਂ ਐਨ ਚੰਗੀ ਤਰ੍ਹਾਂ ਇਹ ਵਾਲੀ ਚਟਨੀ ਪਾ ਲਾਂਗੇ। ਅਤੇ ਆਪਾਂ ਜਿਹੜੀ ਹਰੀ ਸੋਸ ਹੈ ਹਰੀ ਚਟਨੀ ਬਣਾਈ ਹੈ ਉਹ ਵੀ ਆਪਾਂ ਨੇ ਘਰ ਬਣਾਈ ਹੈ, ਇਹਦੇ ਵਿੱਚ ਆਪਾਂ ਨੇ ਹਰੀ ਮਿਰਚਾਂ ਪੁਦੀਨਾ ਧਨੀਆ ਪਾ ਕੇ ਬਣਾਈ ਹੋਈ ਹੈ, ਬਾਕੀ ਹੋਰ ਲੂਣ ਮਿਰਚ ਮਸਾਲੇ ਪਾਏ ਹੋਏ ਨੇ ਇਹ ਵੀ ਪਾ ਲਈ ਆਪਾਂ ਨੇ, ਅਤੇ ਹੁਣ ਆਪਾਂ ਨੇ ਇਹ ਬਰੀਕ ਪਕੌੜੀਆਂ ਰੱਖੀਆਂ ਹੋਈਆਂ ਨੇ ਇਹ ਪਾ ਦਾਂਗੇ। ਦੇਖੋ ਇਹਦੇ ਨਾਲ ਜਿਹੜੀ ਆਪਣੀ ਫੁੱਲ ਡੈਕੋਰੇਸ਼ਨ ਹੋ ਗਈ, ਆਪਣੀ ਫੁੱਲ ਪਲੇਟਿੰਗ ਹੋ ਗਈ, ਅਤੇ ਹੁਣ ਆਪਾਂ ਜਿਹੜੇ ਬਦਾਮ ਕੱਟ ਕੇ ਰੱਖੇ ਹੋਏ ਸੀਗੇ ਉਹ ਪਾ ਤੇ, ਇਹ ਆਪਣੀ ਸੋ ਗਈ ਹੈ। ਇਹਦੇ ਨਾਲ ਜਿਹੜੀ ਆਪਣੀ ਚਾਟ ਪਾਪੜੀ ਬਹੁਤ ਜ਼ਿਆਦਾ ਵਧੀਆ ਬਣੀ ਹੈ, ਅਤੇ ਬਹੁਤ ਹੀ ਦਿਲ ਕਰਿਆ ਸਾਰਿਆਂ ਦਾ ਖਾਣ ਨੂੰ, ਬਹੁਤ ਜ਼ਿਆਦਾ ਟੇਸਟੀ ਲੱਗੀ ਸਭ ਨੂੰ। ਦੇਖੋ ਥੋੜ੍ਹੀ ਜਿਹੀ ਸੋਸ ਆਪਾਂ ਹੁਣ ਉੱਪਰ ਹੋਰ ਪਾ ਦਾਂਗੇ।
ਅਤੇ ਇਹ ਪਾਵਾਂਗੇ ਆਪਾਂ ਹੁਣ ਜਿਹੜੀ ਪਾਪੜੀ ਆ ਉਹਨੂੰ ਭੰਨ ਕੇ ਪਾ ਦਾਂਗੇ ਉੱਪਰ। ਹੋਰ ਦੇਖੋ ਕਿੰਨੀ ਕਰੰਚੀ ਜਿਹੜੀ ਪਾਪੜੀ ਬਣੀ ਆ ਆਪਣੀ, ਬਹੁਤ ਜ਼ਿਆਦਾ ਕਰੰਚੀ ਪਾਪੜੀ ਬਣੀ ਆ ਆਪਣੀ। ਇਹਨੂੰ ਭੰਨ ਕੇ ਆਪਾਂ ਚੂਰਾ ਜਿਹਾ ਪਾ ਦਾਂਗੇ ਅਤੇ ਉੱਪਰ ਥੋੜ੍ਹਾ ਜਿਹਾ ਹੋਰ। ਦੇਖੋ ਮੈਂ ਤੁਹਾਨੂੰ ਦਿਖਾਉਂਦੀ ਹਾਂ ਨੇੜੇ ਤੋਂ, ਦੇਖੋ ਕਿੰਨੀ ਵਧੀਆ ਪਲੇਟਿੰਗ ਲੱਗ ਰਹੀ ਆ ਆਪਣੀ ਕਰੀ ਹੋਈ, ਅਤੇ ਬਹੁਤ ਹੀ ਟੇਸਟੀ ਬਣੀ ਹੋਈ। ਜੇ ਦੇਖਣ ਨੂੰ ਇੰਨੀ ਵਧੀਆ ਲੱਗ ਰਹੀ ਤਾਂ ਖਾਣ 'ਚ ਕਿੰਨੀ ਜ਼ਿਆਦਾ ਟੇਸਟੀ ਹੋਊਗੀ। ਬਹੁਤ ਵਧੀਆ ਜਿਹੜੀ ਆਪਣੀ ਚਾਟ ਪਾਪੜੀ ਬਣੀ ਹੈ, ਦੇਖੋ ਮੈਂ ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾਉਂਦੀ ਹਾਂ। ਆਪਾਂ ਇਹਦੇ ਵਿੱਚ ਸਾਰੇ ਮਸਾਲੇ ਪਾ ਕੇ, ਨਮਕੀਨ, ਪਕੌੜੀਆਂ ਵਗੈਰਾ ਸਭ ਕੁਛ ਪਾ ਕੇ ਦੇਖੋ ਬਿਲਕੁਲ ਠੇਲਾ ਸਟਾਈਲ ਚਾਟ ਪਾਪੜੀ ਬਣਾਈ ਹੈ। ਕਿੰਨੀ ਈਜ਼ੀ ਹੈ ਬਣਾਉਣੀ, ਦੇਖੋ ਠੇਲਾ ਸਟਾਈਲ ਚਾਟ ਪਾਪੜੀ। ਕੈਸੀ ਬਣੀ ਪੁੱਤ? ਟੇਸਟੀ ਹੈ। ਲਓ ਜੀ ਲਓ ਜੀ ਆਪਣੀ ਚਾਟ ਪਾਪੜੀ ਬਣਾ ਲਈ, ਤੇ ਦੇਖਦੇ ਹੁਣ ਕੀ ਕਹਿੰਦੇ, ਉਦੋਂ ਤਾਂ ਪਸੰਦ ਆ ਗਈ, ਬਾਕੀ ਦੇਖਦੇ ਹਾਂ ਮੰਮੀ ਦੇ ਸਦਾ ਜੀ ਆ ਜਾਂਦੇ ਨੇ ਕਿਵੇਂ ਬਣੀ। ਉਦੋਂ ਹੈ ਪਹਿਲਾਂ ਸਟਾਈਲ ਹੈ ਬਾਜ਼ਾਰ ਦਾ ਸੀ, ਹੁਣ ਬਾਜ਼ਾਰ 'ਚ ਤਾਂ ਨਹੀਂ ਖਾਈ ਕਰੂੰਗਾ। ਚਲੋ ਜੀ ਉਦੋਂ ਤਾਂ ਪਸੰਦ ਆ ਗਈ, ਅਤੇ ਤੁਸੀਂ ਫਰੈਂਡਸ ਆਪਣੇ ਬੱਚਿਆਂ ਨੂੰ ਇੱਦਾਂ ਹੀ ਘਰੇ ਬਣਾ ਕੇ ਖਵਾਇਆ ਕਰੋ ਸਾਫ਼ ਸੁਥਰੀ ਆਪਣੀ ਚਾਟ ਪਾਪੜੀ। ਦੇਖੋ ਕਿੰਨੀ ਈਜ਼ੀ ਹੈ ਬਣਾਉਣੀ, ਅਤੇ ਬਹੁਤ ਹੀ ਟੇਸਟੀ ਬਣਦੀ ਹੈ, ਬਿਲਕੁਲ ਥੋੜ੍ਹਾ ਜਿਹਾ ਸਮਾਨ ਲੱਗਦਾ। ਦੇਖੋ ਕਿੰਨੀ ਸਾਰੀਆਂ ਬਣ ਗਈਆਂ। ਚਲੋ ਹੁਣ ਮੰਮੀ ਤਾਂ ਪੁੱਛਦੇ ਘਰ ਦਾ ਪਾ ਕੇ ਖਾਣ ਨੂੰ, ਤੁਸੀਂ ਉਹ ਪਾ ਕੇ ਖਾ ਸਕਦੇ ਹੋ, ਪਿਆਜ਼ ਵੀ ਪਾ ਸਕਦੇ ਹੋ, ਚੈਰੀ, ਆਪਣਾ ਹੋਰ ਕਾਜੂ ਵਗੈਰਾ ਜੋ ਵੀ ਪਾ ਜਾਂਦੇ। ਦੇਖੋ ਕਿੰਨੀ ਵਧੀਆ ਲੱਗ ਰਹੀ ਹੈ, ਤੁਹਾਡੇ ਹੀ ਮੂੰਹ 'ਚ ਪਾਣੀ ਆ ਰਿਹਾ ਹੁਣ। ਤੁਸੀਂ ਬਣਾ ਕੇ ਜ਼ਰੂਰ ਖਾਇਓ, ਦੇਖੋ ਕਿੰਨੀ ਜ਼ਿਆਦਾ ਟੇਸਟੀ ਬਣੀ, ਅਤੇ ਬਹੁਤ ਹੀ ਵਧੀਆ ਬਣੀ ਹੈ। ਫਰੈਂਡਸ ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਮੈਨੂੰ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਇੱਕ ਵਾਰ ਤੁਸੀਂ ਚਾਟ ਪਾਪੜੀ ਬਣਾ ਕੇ ਜ਼ਰੂਰ ਖਾਣੀ ਹੈ, ਅਤੇ ਫਿਰ ਮੈਨੂੰ ਦੱਸਿਓ ਕਿੱਦਾਂ ਦੀ ਬਣੀ ਹੈ। ਚਲੋ ਜੀ ਫਿਰ ਆਪਾਂ ਨੈਕਸਟ ਵੀਡੀਓ ਲੈ ਕੇ ਫਿਰ ਮਿਲਾਂਗੇ, ਤਦ ਤੱਕ ਲਈ ਬਾਏ ਬਾਏ।